ਕੰਮ ਵੀ ਕਰਨ ਦੇ ਯਾਰ ਭਾਲ ਬਾਹਰ ਜਾ ਕੇ ਮਾਂ ਚੋਂ ਧਿਆਨ ਦੇ ਆਈ ਅੱਗੋਂ ਫਿਰ ਪਤਾ ਨਹੀਂ ਇੱਥੇ ਕੋਈ ਉਹ ਮੁੰਡੇ ਨੂੰ ਲਾੜ ਦੇ ਜੱਟਦਾ ਇਹ ਵੀਡੀਓ ਪਾਣਾ ਨਾ ਤੂੰ ਸਾਡੀ ਨਹੀਂ ਜਾ ਰਿਹਾ ਮਾਰੀ ਨੂੰ ਆਉਂਦੀ ਅੱਗੇ ਆਂਟੀ ਦਾ ਨੰਬਰ ਤਾਂ ਦੇਈਦਾ ਜਾਂਦਾ ਨਹੀਂ ਪਿਆ ਉਹ ਟਾਕੀਆਂ ਲੈ ਆਓ ਕਿਆ ਨਹੀਂ ਮੰਗੋ ਟਾਕੀ ਲੈਣ ਬਾਹਰ ਜੋ ਯਾਰ ਬਾਹਰ ਯਾਰ ਵਾਹ ਯਾਰ छोड़ दे थल्ले छोड़ दे ये जाओ तो खाना दे यार पंखा नहीं शाबड़ की आवाज बाद बाद के काम में ये बना दे दी बना बोल ग्रीस ले आ बस ਰੋਲਾ ਹੀ ਗਰੀਬ ਦੀ ਆਵਾਜ਼ ਤਾਂ ਹੀ ਵੇਖਣਾ ਘੜੀ ਤੇ ਵਧੀ ਆ ਭਾਜੀ ਤੁਹਾਡੀ ਨਾ ਫੋਨ ਵੇਖ ਦੋ ਆ ਟੁੱਟੀ ਨਹੀਂ ਕੋਣ ਇੱਥੇ ਲੋ ਇੱਥੇ ਲਓ ਜੀ ਹੈਲੋ ਮੁੰਗ ਮਾਚਰ ਦੇ ਆਏ ਆ ਗਿਆ ਆ ਗਿਆ ਸਾਡਾ ਵੀ ਕੰਮ ਮੁੱਕ ਗਿਆ ਉਹ ਕੱਪ ਦੇ ਵਿੱਚ ਰੱਖ ਲੈਣਾ ਕੀ ਤੇਲ ਵੀ ਵਗ ਗਿਆ ਮੰਗੂ ਕੰਮ ਹੀ ਇੰਜ ਉਹਨਾਂ ਕੋ ਦਾਬੜੀ ਜਾਂ ਨਹੀਂ ਰੱਖੀ ਮਾਰੀ ਮੋਟੀ ਦਾਬੜੀਆਂ ਬੜੀਆਂ ਮੈਂ ਪੈਰਾਂ ਕਿਹੜਾ ਪੈਰ ਮੇਰੇ ਦੇ ਤੇ ਪਤਾ ਕੀ ਸੀ ਮੈਂ ਵੀਡੀਓ ਕਿੱਥੇ ਜਾਂਦੀ ਯਾਰ ਬੈਠ ਦੇ ਜਾਂਦੀ ਕੱਪ 'ਚ ਪਾਣਾ ਤੇ ਇੱਕ ਪਾਸੇ ਨੂੰ ਪਾਟਾ ਕੋਈ ਵੀ ਕੜਾ ਕੁੜਾ ਕੋਈ ਵਿੱਚ ਵੀ ਸਪਰੇਅ ਤੇ ਫੇਰ ਹੁਣ ਲੱਭ ਜੀ ਦੇਖੋ ਹਾਂ ਲੱਭ ਕੇ ਰੱਖਾਂਗੇ ਤੇ ਫੇਰ ਹੀ ਆ ਹਲੋ ਇਹ ਟਾਕੀਆਂ ਨੇ ਤੁਹਾਨੂੰ ਹੱਥ ਜੱਤ ਸਾਫ ਕਰੇ ਦੀ ਲੈ ਜਰਾ ਹੁਣ ਚੱਲੀ ਪਛੜੀਆਂ ਨੂੰ ਅਸਾਂ ਨੂੰ ਲੱਗੇ ਇਹ ਬੈਲੈਂਸ ਢਿੱਲਾ ਵੀ ਆ ਹੁਣ ਇਹਦਾ ਇਹ ਸੋਚਣਾ ਵੀ ਪਤਾ ਕਿਹੜੇ ਵੇਲੇ ਪਾਉਣਾ ਵੀ ਇਹਨੇ ਕੱਸੇ ਲਓ ਇਹ ਨਹੀਂ ਤੰਗੀ ਦੇ ਹੋਰ ਕੋਈ ਦਵੇ ਤਾਂ ਨਹੀਂ ਕਰ ਹੈਲੋ ਕੀ ਵਾਲਾ ਕੋਟਰਾ ਮਾਗਾਂ ਥੋੜੀ ਜਿਹੀ ਗਰੀਸ ਦੇ ਵਿੱਚ ਰਹਿਣ ਦੀ ਯਾਰ ਮੈਨੂੰ ਚਾਹੀਦੀ ਹੁੰਦੀ ਹੈ ਕਿ ਨਹੀਂ ਇਹ ਆ ਲੋ ਜੀ ਲੋ ਜੀ ਹੋਰ ਹੋ ਗਏ ਅਸੀਂ ਕਹਿੰਦੇ ਸਾਡੇ ਬੱਚੇ ਕਾਮਯਾਬ ਹੋ ਜਾਣ ਨਾ ਜਾ ਕੇ ਬੈਰਨ ਸਾਹ ਜਾਂ ਭਾਰ ਢਿੱਲਾ ਪਾਉਂਦਾ
ਪਾ ਕੇ ਨਾ ਲੈ ਨਾ ਪਾਣੀ ਵਾਲੇ ਵਗੈਰਾ ਦਾ ਇਹਨਾਂ ਨੇ ਸੁੱਟ ਦੇਣਾ ਪਾਣੀ ਸਾਡੇ ਲੋਕਾਂ ਨਾਲ ਟੁੱਟ ਗਿਆ ਇਹ ਫਰੇਮ ਕਿਹੜਾ ਆ ਸੀ ਉਹ ਵਿੱਚ ਆਉਂਦਾ ਕੋਲ ਇਹ ਤੇਰੀ ਹੱਥ ਨਾਲ ਜਲਦੀ ਨਹੀਂ ਸਹੀ ਆ ਉਹ ਆਇਆ ਨਾ ਧੱਕੇ ਨਾ ਬੰਦੇ ਪਏ ਧੱਕੇ ਨਹੀਂ ਆਪ ਹੀ ਲਾਏਗਾ ਜਾਂ ਤੂੰ ਲਾਏਗਾ ਉਹਦਾ ਪਿਸ਼ਾਬ ਹੀ ਨਹੀਂ ਰੁਕਦਾ ਸਾਜ ਬ੍ਰੇਕ ਤੇ ਹੋ ਗਏ ਉਹ ਯਾਰ ਕੋਲ ਰੱਖ ਦਿੰਦੇ ਆ ਕੇ ਆ ਵੇਖ ਲੈ ਕੀ ਆਂਦਾ ਪਿਆ ਆਂਦਾ ਇਹ ਵੀ ਬੜਾ ਮਾਮਾ ਆਇਆ ਛਿਛਰ ਵਾਲੀ ਪੋਲ ਤੋਂ ਜੀਰਾ ਆਹੋਂ ਤੇ ਨੰਬਰ ਕੀ ਕਿਰਾਇਆ ਪਤਾ ਨਹੀਂ ਉਹਨਾਂ ਨੇ ਆਪੇ ਕਿਉਂ ਨਹੀਂ ਨਾ ਨਾ ਮੇਰੇ ਬੱਚੇ ਨੂੰ ਵੀ ਲੈ ਜੀ ਦਾ 150 ਵੀ ਲੈ ਜੀ ਦਾ 200 ਨਾ ਹੈ ਨਹੀਂ ਬੋਲੇ ਜਾਂਦਾ ਇਹ ਤੋਂ ਨਹੀਂ ਕੋਈ ਕਰਦਾ ਹੈ ਉਹ ਵਾਲੇ ਬੰਦੇ ਆ ਜਾਣਗੇ Hello. Hello.